ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ ਟੀਵੀ 84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਜੀ ਆਇਆਂ ਨੂੰ ਪ੍ਰੋਗਰਾਮ ਵਿੱਚ। ਸ਼ੁਕਰੀਆ ਜੀ ਡਾਕਟਰ ਸਾਹਿਬ, ਅੱਜ 2 ਫਰਵਰੀ 2016 21 ਮਾਘ ਨਾਨਕਸ਼ਾਹੀ ਸੰਮਤ 547 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਅੱਜ ਤੁਸੀਂ ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਕਿਹੜੀਆਂ ਵਿਚਾਰ ਚਰਚਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ? ਦੇਖੋ, ਅੱਜ ਦੇ ਇਸ ਸੈਗਮੈਂਟ 'ਚ ਵਿਚਾਰ ਲਈ ਮੈਂ 3 ਖਬਰਾਂ ਪਿਕ ਕੀਤੀਆਂ ਜੀ। ਔਰ ਬੇਸ਼ੱਕ ਪਿਛਲੇ ਹਫ਼ਤੇ 'ਚ ਅਸੀਂ ਹਿਊਮਨ ਰਾਈਟਸ ਵਾਚ, ਐਮਨੈਸਟੀ ਇੰਟਰਨੈਸ਼ਨਲ ਦੀ ਰਿਪੋਰਟ ਵੀ ਡਿਸਕਸ ਕੀਤੀ ਸੀ। ਫਿਰ ਅਸੀਂ ਦਲਿਤ ਸਮਾਜ ਨਾਲ ਭਾਰਤ ਦੇ ਵਿੱਚ ਕੀ ਹੋ ਰਿਹਾ ਹੈ ਉਸ ਦੀ ਇੱਕ ਖਬਰ ਕਿ ਕਿਵੇਂ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਹਿਰਨ ਦੇ ਸ਼ਿਕਾਰ ਦੇ ਬਹਾਨੇ ਦਲਿਤਾਂ ਦੇ ਘਰ ਸਾੜ ਦਿੱਤੇ ਗਏ, ਉਸ ਜ਼ਬਰ ਜ਼ੁਲਮ ਦੀ ਗੱਲ ਵੀ ਕੀਤੀ ਸੀ ਜੀ। ਔਰ ਹੁਣ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਖਬਰਾਂ ਬਹੁਤ ਸਾਰੀਆਂ ਅਦਰ ਦੈਨ ਜਿਹੜੀਆਂ ਰਿਪੋਰਟਸ ਇੰਟਰਨੈਸ਼ਨਲ ਹਿਊਮਨ ਰਾਈਟਸ ਦੀਆਂ ਨੇ ਉਸ ਧਰਤੀ ਤੋਂ ਆ ਰਹੀਆਂ ਨੇ। ਅੱਜ ਸਾਡੇ ਕੋਲ ਇੱਕ ਈਮੇਲ ਵੀ ਜਿਹੜੀ ਅੱਜ ਹੀ ਆਈ ਆ, ਉਹਨੂੰ ਅਸੀਂ ਪਹਿਲਾਂ ਹੀ ਓਪਨਿੰਗ ਦੇ ਵਿੱਚ ਰੱਖਾਂਗੇ, ਜਿਹਦੇ 'ਚ ਉਹਨਾਂ ਨੇ ਇਸ ਗੱਲ ਦਾ ਗਿਲਾ ਵੀ ਕੀਤਾ ਹੈ ਕਿ ਕਿਉਂ ਨਹੀਂ ਸਿੱਖ ਇੰਡੀਵਿਜੂਅਲੀ ਜਾਂ ਸਿੱਖ ਜਥੇਬੰਦੀਆਂ ਇਸ ਦੇ ਖਿਲਾਫ ਆਵਾਜ਼ ਚੁੱਕਦੀਆਂ। ਪਰ ਅਸੀਂ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਪਿਛਲੇ 3 ਸਾਲ ਦਾ ਸਾਡਾ ਟਰੈਕ ਰੈਕਰਡ ਟੀਵੀ 84 ਦਾ ਔਰ ਲਗਾਤਾਰਤਾ ਨਾਲ ਪਿਛਲੇ ਸਾਡੇ ਆਲਮੋਸਟ ਕੁਆਟਰ ਆਫ ਏ ਸੈਂਚੁਰੀ 25 ਸਾਲ ਤੋਂ ਪਬਲਿਕ ਲਾਈਫ, ਪੰਥਕ ਲਾਈਫ ਦਾ ਰੈਕਰਡ ਕਲੀਅਰਲੀ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਇਸ ਫੈਕਟਰ ਨੂੰ, ਦਲਿਤ ਫੈਕਟਰ, ਘੱਟ ਗਿਣਤੀਆਂ ਦੇ ਖਿਲਾਫ ਜ਼ੁਲਮ ਜਿਨ੍ਹਾਂ ਦੇ ਵਿੱਚ ਕਸ਼ਮੀਰੀ ਆਜ਼ਾਦੀ ਪਸੰਦ, ਨਾਗੇ ਔਰ ਜਿਹੜੇ ਈਸਾਈ ਉੱਤਰ ਪੂਰਬ ਦੇ ਨੇ ਔਰ ਈਵਨ ਆਦੀਵਾਸੀਆਂ ਦੀ ਗੱਲ, ਔਰ ਇਸ ਤੋਂ ਇਲਾਵਾ ਭਾਰਤੀ ਨਕਸ਼ੇ 'ਚ ਜਿਸ ਤਰੀਕੇ ਦੇ ਨਾਲ ਬੋਧੀਆਂ ਦੇ ਨਾਲ ਕਿਵੇਂ ਹੋਇਆ, ਸਾਡੇ ਨਾਲ ਕੀ ਹੋ ਰਿਹਾ, ਇਹ ਹਮੇਸ਼ਾ ਹੀ ਮੇਰੀ ਲਿਖਤ ਦਾ ਵੀ ਔਰ ਮੇਰੀਆਂ ਸਪੀਚਿਸ ਦਾ ਵੀ ਜਿਹੜਾ ਸੈਂਟਰਲ ਪੁਆਇੰਟ ਹੁੰਦਾ ਹੈ। ਪਰ ਉਹ ਵਿਚਾਰ ਅਸੀਂ ਬਾਅਦ 'ਚ ਕਰਾਂਗੇ। 3 ਖਬਰਾਂ ਜਿਹੜੀਆਂ ਕਿ ਇੱਕ ਵਾਸ਼ਿੰਗਟਨ ਟਾਈਮਜ਼ ਪ੍ਰਮੁੱਖ ਅਖਬਾਰ ਹੈ, ਵਾਸ਼ਿੰਗਟਨ DC 'ਚ ਇਹ ਪਬਲਿਸ਼ ਹੁੰਦੀ ਹੈ। ਉਹਨਾਂ ਨੇ ਇੱਕ ਸਟੋਰੀ, ਔਰ ਉਹਨਾਂ ਦੇ ਜਿਹੜਾ ਇਹ ਸਟੋਰੀ ਕਰਨ ਵਾਲਾ ਇਹ ਸਪੈਸ਼ਲ ਸਟੋਰੀ ਹੈ, ਉਹ ਵੀ ਇੱਕ ਹਿੰਦੂ ਜਿਹੜੇ ਨੇ ਪੱਤਰਕਾਰ ਨੇ, ਸਿਧਾਂਤ ਮੋਹਨ, ਔਰ ਇਹ ਸਟੋਰੀ ਦਾ ਸਿਰਲੇਖ ਹੈ ਇੰਡੀਆ ਟਾਰਗੇਟਸ ਵੈਸਟਰਨ ਕ੍ਰਿਸਚੀਅਨ ਗਰੁੱਪਸ ਐਟ ਔਡ ਵਿਦ ਹਿੰਦੂਇਜ਼ਮ, ਕਿ ਭਾਰਤ ਜਿਹੜਾ ਹੈ ਉਹ ਉਸਨੇ ਆਪਣੇ ਨਿਸ਼ਾਨੇ ਤੇ ਲਿਆਂਦਾ ਪੱਛਮੀ ਗਰੁੱਪਾਂ ਨੂੰ, ਜਿਨ੍ਹਾਂ 'ਚ ਯੂਰਪੀਅਨ, ਅਮਰੀਕਨ ਇਹ ਸਾਰੇ ਆ ਜਾਂਦੇ ਨੇ, ਤੇ ਕ੍ਰਿਸਚੀਅਨ ਗਰੁੱਪਸ ਜਿਹੜੇ ਵਿਦਨ ਕੰਟਰੀ ਵੀ ਈਸਾਈਆਂ ਦੇ ਗਰੁੱਪ ਨੇ ਕੰਮ ਕਰਨ ਵਾਲੇ ਵੈਲਫੇਅਰ ਦਾ, ਉਹਨਾਂ ਨੂੰ ਕਿਵੇਂ ਹਿੰਦੂ ਤਵੀਆਂ ਨੇ ਹਰਾਸ ਕਰਨਾ ਸ਼ੁਰੂ ਕੀਤਾ ਹੈ, ਕਿਵੇਂ ਉਹਨਾਂ ਦੀਆਂ ਮਾਨਤਾਵਾਂ NGOs ਦੇ ਤੌਰ ਤੇ ਉਹ ਬੰਦ ਕੀਤੀਆਂ, ਕਿਵੇਂ ਉਹਨਾਂ ਦੇ ਅਕਾਊਂਟ ਫਰੀਜ਼ ਕੀਤੇ ਨੇ, ਕਿਵੇਂ ਟੈਕਸ ਨਾ ਦੇਣ ਜਾਂ ਦੂਜੇ ਦੇ ਬਹਾਨੇ ਉਹਨਾਂ ਨੂੰ ਜਿਹੜਾ ਬਿਲਕੁਲ ਸਨੱਬ ਜਾਂ ਠੱਪ ਕੀਤਾ। ਸੋ ਇਸ ਸਟੋਰੀ ਤੋਂ ਅੰਦਾਜ਼ਾ ਹੋਏਗਾ ਕਿ ਜਦੋਂ ਅਸੀਂ ਲਗਾਤਾਰਤਾ ਨਾਲ ਪਿਛਲੇ ਸਮੇਂ 'ਚ ਕਹਿੰਦੇ ਰਹੇ ਹਾਂ ਕਿ ਹਿੰਦੂਤਵਾ ਦਾ ਮਤਲਬ ਕੀ ਹੈ, ਤੇ ਜਦੋਂ ਇਹਨਾਂ ਦੇ ਹੱਥ ਪਾਵਰ ਆਈ, ਲੋਕ ਨਾਜ਼ੀਆਂ ਦੇ ਜ਼ੁਲਮਾਂ ਨੂੰ ਭੁੱਲ ਜਾਣਗੇ, ਕਿਉਂਕਿ ਇਹਨਾਂ ਦੀ ਸਾਰੀ ਪ੍ਰੇਰਨਾ ਹੀ ਨਾਜ਼ੀਆਂ ਤੋਂ ਨਿਕਲੀ ਔਰ ਨਾਜ਼ੀਆਂ ਦੀ ਜ਼ੁਲਮੀ ਲਾਈਨ ਔਰ ਇਹਨਾਂ ਦਾ ਆਪਣਾ ਰੇਸਿਸਟ ਵਰਤਾਰਾ, ਜਿਹਦੀ ਦੁਨੀਆ 'ਚ ਇਸ ਤੋਂ ਬਦਤਰ ਜਿਹੜੀ ਹੈ ਕੋਈ ਨਸਲਵਾਦ ਦੀ ਉਦਾਹਰਣ ਨਹੀਂ ਹੋ ਸਕਦੀ, ਜਿਹੜਾ ਭਾਰਤ ਦਾ ਵਰਣ ਆਸ਼ਰਮ ਹੈ ਔਰ ਕਾਸਟ ਸਿਸਟਮ ਹੈ। ਔਰ ਇਸ ਨੂੰ ਕਿਉਂਕਿ ਥੋੜੀ ਜਿਹੀ ਲੰਬੀ ਸਟੋਰੀ ਹੈ, ਮੈਂ ਇਹਨੂੰ ਕੁਇਕਲੀ ਪੜਾਂਗਾ। ਵਾਰਾਣਸੀ, ਇੰਡੀਆ, ਵਾਰਾਣਸੀ ਦੀ ਡੇਟਲਾਈਨ ਤੋਂ, A crackdown on private activist groups, especially Western and Christian organizations, has many here worried that Prime Minister Narendra Modi is selectively targeting organizations that don't fit into his nationalist vision of India, emphasizing Hinduism. ਕਿ ਵੀ ਜਿਸ ਤਰੀਕੇ ਨਾਲ ਪੱਛਮੀ ਔਰ ਈਸਾਈ ਗਰੁੱਪਾਂ ਦੇ ਉੱਤੇ ਇਹ ਹਮਲੇ ਸਾਧੇ ਗਏ ਨੇ, ਉਹਨੇ ਇਸ ਗੱਲ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਜਿਹੜੇ ਵੀ ਭਾਰਤ ਦੇ ਹਿੰਦੂਤਵਾ ਦੇ ਏਜੰਡੇ 'ਚ ਹਿੰਦੂਇਜ਼ਮ ਦੇ ਫਿੱਟ ਨਹੀਂ ਹੁੰਦੇ, ਉਹਨਾਂ ਦੀ ਚੁਣ ਕੇ ਪਛਾਣ ਕਰਕੇ ਉਹਨਾਂ ਨੂੰ ਹਮਲੇ ਦਾ ਸ਼ਿਕਾਰ ਬਣਾਇਆ ਜਾ ਰਿਹਾ। In the most notable instance, Greenpeace India is fighting for its survival in Indian courts
after the government seizure of its accounts and temporary withdrawal of its license last year. The government said the organization was receiving foreign funds illegally. ਜਿਹੜੀ ਇੱਕ ਬੜੀ ਸਪਸ਼ਟ ਉਦਾਹਰਣ ਹੈ ਗ੍ਰੀਨ ਪੀਸ ਇੰਡੀਆ ਦੀ, ਜਿਹੜੀ ਅੱਜ ਭਾਰਤੀ ਅਦਾਲਤਾਂ ਦੇ ਵਿੱਚ ਆਪਣੇ ਉਹਨਾਂ ਅਕਾਊਂਟਸ ਨੂੰ ਜਿਨ੍ਹਾਂ ਨੂੰ ਕਿ ਫਰੀਜ਼ ਕਰ ਦਿੱਤਾ ਗਿਆ ਹੈ ਖੁਲਵਾਉਣ ਦੇ ਲਈ, ਔਰ ਆਪਣੇ ਲਾਇਸੈਂਸ ਨੂੰ ਜਿਹੜਾ ਵਾਪਸ ਰੀਨਿਊ ਕਰਾਉਣ ਦੇ ਲਈ ਐਫਰਟ ਕਰ ਰਹੀ ਹੈ, ਕਿਉਂਕਿ ਸਰਕਾਰ ਨੇ ਇਹ ਉਹਨਾਂ ਦੇ ਉੱਤੇ ਇਲਜ਼ਾਮ ਲਾਇਆ ਹੈ ਕਿ ਜੀ ਉਹ ਬਾਹਰੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਫੰਡ ਲੈ ਰਹੇ ਸਨ। An appeals court has allowed the Indian chapter of the governmental organization to remain open until a judge hears arguments in this case. In the meantime, Greenpeace India is limping along without funds from its international headquarters. ਇੱਕ ਅਪੀਲ ਕੋਰਟ ਨੇ ਕਿਹਾ ਕਿ ਜੀ ਜਦੋਂ ਤੱਕ ਇੱਕ ਜੱਜ ਉਹਦੀ ਹੀਅਰਿੰਗ ਨਹੀਂ ਕਰਦਾ ਇਹ ਜਥੇਬੰਦੀ ਆਪਣਾ ਕੰਮ ਕਰ ਸਕਦੀ ਹੈ, ਪਰ ਕਿਉਂਕਿ ਬਾਹਰੋਂ ਕੋਈ ਫੰਡ ਨਹੀਂ ਆ ਰਹੇ ਇਸ ਲਈ ਇਹ ਬਿਲਕੁਲ ਇੱਕ ਨਾਕਸ ਹੋ ਕੇ ਰਹਿ ਗਈ ਹੈ। Vinuta Gopal, who stepped down as Greenpeace India's interim executive director January 20, said Mr. Modi's regulators were targeting her group because of its advocacy for sustainable development that countered the Prime Minister's relentless push for economic growth and support for business. ਇਹ ਵੀ ਹਿੰਦੂ ਲੇਡੀ ਲੱਗਦੇ ਨੇ। ਵਿਨੂਤਾ ਗੋਪਾਲ ਜਿਹੜੀ ਕਿ ਗ੍ਰੀਨਪੀਸ ਇੰਡੀਆ ਦੀ ਐਗਜ਼ੈਕਟਿਵ ਡਾਇਰੈਕਟਰ ਸੀ, ਉਹਨੇ ਜੂਨ 20 ਨੂੰ ਆਪਣਾ ਅਹੁਦਾ ਛੱਡਿਆ। ਉਹਨਾਂ ਨੇ ਕਿਹਾ ਕਿ ਜਿਹੜੇ ਮੋਦੀ ਦੇ ਸੈਂਟਰ ਗਵਰਨਮੈਂਟ 'ਚ ਬੈਠੇ ਰੈਗੂਲੇਟਰ ਨੇ ਉਹਨਾਂ ਨੇ ਇਸ ਗ੍ਰੀਨ ਪੀਸ ਨੂੰ ਇਸ ਲਈ ਟਾਰਗੇਟ ਕੀਤਾ ਹੈ ਕਿਉਂਕਿ ਉਹ ਪੱਕੇ ਤੌਰ ਦੇ ਉੱਤੇ ਵਿਕਾਸ ਦੇ ਮਾਡਲ ਦੇ ਉੱਤੇ ਕੰਮ ਕਰ ਰਹੇ ਨੇ, ਜਦੋਂ ਕਿ ਮੋਦੀ ਵਪਾਰੀਆਂ ਦੇ ਨਾਲ ਰਲ ਕੇ ਜਿਹੜਾ ਹੈ ਉਸ ਦਾ ਬੜਾ ਸ਼ਾਰਟ ਟਰਮ ਵਪਾਰਕ ਹਿੱਤ ਵਾਲਾ ਏਜੰਡਾ ਹੈ। The Home Minister's clumsy tactics to suppress free speech and dissenting voices are turning into a major national and international embarrassment for this government, said Mrs. Gopal. ਬੀਬੀ ਗੋਪਾਲ ਨੇ ਕਿਹਾ ਕਿ ਵੀ ਜਿਹੜੇ ਹੋਮ ਮਿਨਿਸਟਰੀ ਦੇ ਬੜੇ ਖਤਰਨਾਕ ਕਿਸਮ ਦੇ ਤੌਰ ਤਰੀਕੇ ਨੇ ਉਹ ਆਜ਼ਾਦਾਨਾ ਤੌਰ ਤੇ ਵਿਚਾਰਾਂ ਦਾ ਪ੍ਰਗਟਾਵਾ ਔਰ ਜਿਹੜਾ ਨਾ ਸਹਿਮਤ ਹੋਣ ਦੀ ਗੱਲ ਹੈ ਜਿਸ ਨੂੰ ਇਹ ਦਬਾ ਰਹੇ ਨੇ ਜ਼ੋਰ ਦੇ ਨਾਲ, ਔਰ ਇਹ ਇਸ ਦੇ ਨਾਲ ਰਾਸ਼ਟਰੀ ਤੌਰ ਤੇ ਔਰ ਅੰਤਰਰਾਸ਼ਟਰੀ ਤੌਰ ਦੇ ਉੱਤੇ ਸਰਕਾਰ ਦੀ ਬਦਨਾਮੀ ਹੋਏਗੀ। This is an extension of the deep intolerance for differing viewpoints that sections of this government seem to harbor. ਕਿ ਇਹ ਜਿਹੜੀ deep intolerance ਨਾ ਸਹਾਰਨਾ ਜਾਂ ਸਹਿਨਸ਼ੀਲਤਾ ਨਾ ਹੋਣਾ ਦੂਸਰਿਆਂ ਦੇ ਲਈ, ਜਿਹੜੇ ਅੱਡ-ਅੱਡ ਵਿਚਾਰ ਨੇ ਨਾ ਸਹਿਮਤ ਹੋਣ ਵਾਲੇ, ਇਹ ਇਸ ਸਰਕਾਰ ਦਾ ਏਜੰਡਾ ਉਹਨਾਂ ਆਵਾਜ਼ਾਂ ਨੂੰ ਕੁਚਲਣਾ। Occupying an uneasy space between the state and the individual voters, non-governmental organizations that deal with hot button issues including the environment, mining, ethnic rights and democracy building have found themselves in the crosshairs in countries such as China and Russia. ਕਿ ਵੀ ਆਲਰੇਡੀ ਚੀਨ ਔਰ ਰੂਸ ਵਰਗੇ ਮੁਲਕਾਂ ਦੇ ਵਿੱਚ ਤਾਂ ਉਹ ਜਿਹੜੇ ਗਰੁੱਪ ਨੇ ਜਿਹੜੇ ਕਿ ਇੰਡੀਵਿਜੂਅਲ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ ਔਰ ਜਿਹੜੇ ਉਹ ਬੜੇ ਤੱਤੇ ਇਸ਼ੂ ਜਿਨ੍ਹਾਂ ਦੇ ਵਿੱਚ ਵਾਤਾਵਰਣ ਦਾ ਇਸ਼ੂ ਹੈ, ਮਾਈਨਿੰਗ ਖਨਨ ਦਾ ਇਸ਼ੂ ਹੈ, ਜਿਹੜੀਆਂ ਐਥਨਿਕ ਰਾਈਟਸ ਦੀ ਗੱਲ ਹੈ ਜਾਂ ਲੋਕਤੰਤਰ ਬਿਲਡ ਕਰਨ ਦੀ ਗੱਲ ਹੈ, ਉਹ ਤਾਂ ਚੀਨ ਔਰ ਰੂਸ ਵਰਗੇ ਮੁਲਕਾਂ ਦੇ ਵਿੱਚ ਪਹਿਲਾਂ ਹੀ ਸ਼ਿਕਾਰ ਸਨ ਇਸ ਕਿਸਮ ਦੇ ਜ਼ੁਲਮ ਦਾ। ਹੁਣ ਇਹਦੇ 'ਚ ਉਹਨਾਂ ਨੇ ਇਜ਼ਰਾਈਲ ਦਾ ਜ਼ਿਕਰ ਵੀ ਕੀਤਾ ਹੈ ਕਿ ਵੀ ਇਜ਼ਰਾਈਲ ਦੀ ਜਿਹੜੀ ਕਨੈਸਟ ਹੈ ਉਹ ਵੀ ਕਿਵੇਂ ਉਹਨਾਂ ਆਵਾਜ਼ਾਂ ਨੂੰ ਕੁਚਲਣਾ ਚਾਹੁੰਦੀ ਹੈ ਜਿਹੜੀ ਕਿ ਫਲਸਤੀਨੀਆਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਨੇ। Greenpeace India is one of the 5 high-profile NGOs, including the United Theological College and Salve Regina Charitable Trust, both based in Bangalore, whose operations have come under fire during Mr. Modi's one-year-old tenure in office. ਕਿ ਮੋਦੀ ਦੇ ਪਿਛਲੇ 1 ਸਾਲ 'ਚ ਗ੍ਰੀਨ ਪੀਸ ਤੋਂ ਇਲਾਵਾ ਦੂਸਰੀਆਂ 2 ਹੋਰ ਜਥੇਬੰਦੀਆਂ ਯੂਨਾਈਟਿਡ ਥਿਓਲੋਜੀਕਲ ਕਾਲਜ ਤੇ ਸਾਲਵੇ ਰੈਗਿਨਾ ਚੈਰੀਟੇਬਲ ਟਰਸਟ ਜਿਹੜੀਆਂ ਕਿ ਬੰਗਲੌਰ 'ਚ ਨੇ ਉਹ ਵੀ ਇਹਨਾਂ ਦੇ ਹਮਲੇ ਦਾ ਸ਼ਿਕਾਰ ਹੋਈਆਂ ਨੇ। Elected on a platform of reforming India's notoriously backward business sector, the 65-year-old Prime Minister has also pursued a forceful agenda to promote Hindu values in a massive, diverse country that is around 80% Hindu but officially a secular democracy. ਉਹਨਾਂ ਨੇ ਕਿਹਾ ਕਿ ਵੀ ਇਸ ਮੁੱਦੇ ਦੇ ਉੱਤੇ ਲੌਬੀ ਕਰਕੇ ਜਿਹੜਾ ਜਿੱਤਿਆ ਹੈ ਕਿ ਵੀ ਉਹ ਜਿਹੜੇ ਪਛੜੇ ਹੋਏ ਬਿਜ਼ਨਸ ਸੈਕਟਰ ਹੈ ਉਹਨਾਂ ਨੂੰ ਪ੍ਰਮੋਟ ਕਰੇਗਾ। 65 ਸਾਲਾ ਭਾਰਤੀ ਪ੍ਰਧਾਨ ਮੰਤਰੀ ਮੋਦੀ
ਉਹ ਹਿੰਦੂਤਵਾਦ ਔਰ ਹਿੰਦੂ ਕਦਰਾਂ ਕੀਮਤਾਂ ਦੇ ਉਸ ਏਜੰਡੇ ਨੂੰ ਪਰਸਿਊ ਕਰ ਰਿਹਾ ਹੈ, ਜਿਹੜਾ ਕਿ ਇਸ ਡਾਈਵਰਸ ਕੰਟਰੀ ਦੇ ਵਿੱਚ ਜਿੱਥੇ ਕਿ 80% ਹਿੰਦੂਆਂ ਦੀ ਆਬਾਦੀ ਹੈ, ਪਰ ਇਹ ਕਾਨੂੰਨੀ ਤੌਰ ਦੇ ਉੱਤੇ ਸੈਕੂਲਰ ਡੈਮੋਕ੍ਰੇਸੀ ਹੈ ਜੀ। ਇਟ ਡਿਡਨਟ ਸਟਾਰਟ ਵਿਦ ਫਿਰ ਉਹਨੇ ਗੱਲ ਕੀਤੀ ਕਿ ਈਵਨ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਵੀ 2010 ਦੇ ਵਿੱਚ 8000 ਤੋਂ ਜ਼ਿਆਦਾ NGOs ਨੂੰ ਜਿਹੜਾ ਹੈ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ ਗਈ ਸੀ। ਬਟ ਮਿਸਟਰ ਮੋਦੀ ਇਜ਼ ਨਾਊ ਟਾਰਗੇਟਿੰਗ ਪੋਪੂਲਰ ਗਰੁੱਪਸ that have long operated legally in India, a shift that NGO representatives say reflects his agenda to curtail non-Hindu groups. ਉਹਨਾਂ ਨੇ ਕਿਹਾ ਪਰ ਜਦੋਂ ਦੀ ਮੋਦੀ ਸਰਕਾਰ ਬਣੀ ਹੈ, ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ NGOs ਨੂੰ ਨਾਨ ਗਵਰਨਮੈਂਟਲ ਆਰਗੇਨਾਈਜੇਸ਼ਨਸ ਨੂੰ ਟਾਰਗੇਟ ਕੀਤਾ ਹੈ, ਜਿਹੜਾ ਕਿ ਨਾਨ ਹਿੰਦੂ ਨੇ, ਗੈਰ ਹਿੰਦੂ ਗਰੁੱਪ ਨੇ, ਔਰ ਉਹਨਾਂ ਦਾ ਏਜੰਡਾ ਜਿਹੜਾ ਹੈ ਉਹ ਇਹਨਾਂ ਨੂੰ ਹਿੰਦੂਤਵੀਆਂ ਨੂੰ ਲੱਗਦਾ ਹੈ ਵੀ ਇਹ ਸਾਡੇ 'ਚ ਫਿੱਟ ਨਹੀਂ ਹੁੰਦਾ। ਫॉर श्योर Hindu radical forces seek revenge on minorities, said Lenin Raghuvanshi, founder of People's Vigilance Committee on Human Rights. Human Rights the People Vigilance Committee ਦੇ ਰਘੁਵੰਸ਼ ਨੇ ਕਿਹਾ, ਲੈਨਿਨ ਰਘੁਵੰਸ਼ ਨੇ, ਕਿ ਇੱਕ ਗੱਲ ਬਿਲਕੁਲ ਯਕੀਨੀ ਹੈ ਕਿ ਜਿਹੜੇ ਹਿੰਦੂ ਰੈਡੀਕਲ ਫੋਰਸਿਸ ਨੇ, ਹਿੰਦੂ ਆਤੰਕਵਾਦੀ ਜਾਂ ਐਕਸਟ੍ਰੀਮ ਗਰੁੱਪ, ਉਹ ਘੱਟ ਗਿਣਤੀਆਂ ਦਾ ਤੋਂ ਜਿਹੜਾ ਉਹ ਬਦਲਾ ਲੈਣਾ ਚਾਹੁੰਦੇ ਨੇ। He acknowledged that foreign NGOs can be badly managed, sometimes deliberately so. That is why they disturb those whose agenda goes against their ideology. ਉਹਨਾਂ ਨੇ ਕਿਹਾ ਵੀ ਹਿੰਦੂਤਵੀ ਉਹਨਾਂ NGOs ਨੂੰ ਜਿਹੜੇ ਫੋਰਨ ਬੇਸਡ ਨੇ, ਕਿਉਂਕਿ ਉਹਨਾਂ ਦੇ ਕੰਟਰੋਲ 'ਚ ਨਹੀਂ ਨੇ, ਉਹ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ ਕਿਉਂਕਿ ਇਹ ਸਮਝਦੇ ਨੇ ਕਿ ਇਹ ਹਿੰਦੂਤਵਾਦੀ ਵਿਚਾਰਧਾਰਾ ਦੇ ਉਲਟ ਨੇ। The Indian government recently shut down the Kerala-based Catholic Charismatic Renewal Services, one of the 5 high-profile groups under fire, because the group reportedly failed to pay its annual income tax. ਉਹਨਾਂ ਨੇ ਕਿਹਾ ਜੀ ਇੰਡੀਅਨ ਗਵਰਨਮੈਂਟ ਨੇ ਪਿੱਛੇ ਜਿਹੀ ਕੇਰਲਾ ਦੇ ਵਿੱਚ ਕੈਥੋਲਿਕ ਕੈਰਿਜ਼ਮੈਟਿਕ ਰੀਨਿਊਅਲ ਸਰਵਿਸ ਨੂੰ ਇਹ ਕਹਿ ਕੇ ਜਿਹੜਾ ਉਹ ਬੰਦ ਕਰ ਦਿੱਤਾ ਕਿ ਜੀ ਇਹਨਾਂ ਨੇ ਆਪਣੇ ਟੈਕਸ ਪ੍ਰੋਪਰ ਟਾਈਮ ਸਿਰ ਨਹੀਂ ਪੇ ਕੀਤੇ। But analysts say its real offense was maintaining popular social welfare program in the spirit of Western faith, said John Dayal, General Secretary of All India Christian Council and member of the National Integration Council, a government advisory board on religious and ethnic tolerance. ਇਹ ਪ੍ਰਭੂ ਜੌਨ ਦਿਆਲ ਦੀ ਉਹਨਾਂ ਨੇ ਦਿੱਤਾ ਹੈ ਕਿ ਵੀ ਉਹ ਕ੍ਰਿਸਚੀਅਨ ਕੌਂਸਲ 'ਚ ਵੀ ਹੈ ਔਰ ਨੈਸ਼ਨਲ ਇੰਟੈਗ੍ਰੇਸ਼ਨ ਕੌਂਸਲ 'ਚ ਵੀ ਹੈ। ਉਹਨਾਂ ਨੇ ਕਿਹਾ ਕਿ ਜੀ ਇਹ ਕੋਈ ਟੈਕਸ ਦਾ ਤਾਂ ਐਵੇਂ ਬਹਾਨਾ ਹੈ, ਪਰ ਉਹ ਉਹਨਾਂ ਸਮਾਜਿਕ ਪ੍ਰੋਗਰਾਮਾਂ ਨੂੰ ਜਿਹੜੇ ਕਿ ਈਸਾਈ ਫੇਥ ਦੇ ਨਾਲ ਬਾਕੀ ਲੋਕਾਂ ਦੇ ਭਲੇ ਦੇ ਏਜੰਡੇ ਦੇ ਨੇ, ਉਹਨਾਂ ਨੂੰ ਬੰਦ ਕਰਨਾ ਚਾਹੁੰਦੇ ਨੇ। ਸਿਲੈਕਟਿਵ ਟਾਰਗੇਟਿੰਗ, ਕਿ ਕਿਵੇਂ ਉਹਨਾਂ ਨੇ ਚੁਣ ਕੇ ਨਿਸ਼ਾਨੇ ਬਣਾਏ ਨੇ। Plenty of NGOs in India's corruption-riddled economy maintain shoddy accounting practices, said Mr. Dayal, but officials in Mr. Modi's government are selective in which ones they target. ਉਹਨਾਂ ਨੇ ਕਿਹਾ ਜੀ ਭਾਰਤ ਦੇ ਵਿੱਚ ਜਿੱਥੇ ਕਿ ਭ੍ਰਿਸ਼ਟਾਚਾਰ ਉੱਤੋਂ ਥੱਲੇ ਤੱਕ ਹੈ, ਬਹੁਤ ਸਾਰੀਆਂ NGOs ਨੇ ਜਿਹੜੀਆਂ ਕਿ ਅਕਾਊਂਟਿੰਗ ਜਾਂ ਟੈਕਸ ਦੇ ਮਾਮਲੇ ਦੇ ਵਿੱਚ ਉਨੀਆਂ ਰੈਗੂਲਰ ਨਾ ਹੋਣਗੀਆਂ, ਪਰ ਇੱਥੇ ਉਹਨਾਂ ਨੇ ਟਾਰਗੇਟ ਕੀਤਾ ਜਿਹੜੀਆਂ ਉਹਨਾਂ ਨੂੰ ਸੂਟ ਨਹੀਂ ਕਰਦੀ। ਇਫ ਏ ਕ੍ਰਿਸਚੀਅਨ ਔਰ ਮਾਈਨੋਰਿਟੀ ਆਰਗੇਨਾਈਜੇਸ਼ਨ ਇਜ਼ ਵਰਕਿੰਗ ਪੀਸਫੁਲੀ, ਦਾ ਗਵਰਨਮੈਂਟ ਟੈਂਡਸ ਟੂ ਡਿਸਰਪਟ ਦੈਟ ਪੀਸ। ਉਹਨਾਂ ਨੇ ਕਿਹਾ ਜੀ ਕਿ ਘੱਟ ਗਿਣਤੀ ਦੀ ਸੰਸਥਾ ਜਿੰਨੇ ਮਰਜ਼ੀ ਸ਼ਾਂਤਮਈ ਢੰਗ ਨਾਲ ਕੰਮ ਕਰ ਰਹੀ ਹੋਏ, ਸਰਕਾਰੀ ਏਜੰਸੀਆਂ ਉਹਨੂੰ ਟਾਰਗੇਟ ਕਰਦੀਆਂ ਨੇ। ਇਟ ਇਜ਼ ਐਵੀਡੈਂਟ ਦੈਟ ਮੈਨੀ ਆਫ ਦ ਆਰਗੇਨਾਈਜੇਸ਼ਨਸ ਡੂ ਨਾਟ ਪੇ ਟੈਕਸਿਸ, but why specifically target those who are working for social welfare? ਕਿ ਜਿਹੜੇ ਸਮਾਜ ਭਲਾਈ ਦੇ ਕੰਮਾਂ 'ਚ ਕੰਮ ਲੱਗੇ ਹੋਏ ਨੇ, ਉਹਨਾਂ ਨੂੰ ਤੁਸੀਂ ਕਿਉਂ ਨਿਸ਼ਾਨਾ ਬਣਾਉਂਦੇ ਹੋ, ਜਦੋਂ ਕਿ ਉੱਥੇ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਟੈਕਸ ਪੇ ਨਹੀਂ ਕਰਦੀਆਂ। The Indian Ministry of Home Affairs didn't respond to the request for comment. ਹੁਣੇ ਵਾਸ਼ਿੰਗਟਨ ਟਾਈਮਸ ਦਾ ਕੋਰਸਪੋਂਡੈਂਟ ਕਹਿੰਦਾ ਵੀ ਅਸੀਂ ਗ੍ਰਹਿ ਮੰਤਰਾਲੇ ਨੂੰ ਵੀ ਕਾਲ ਕੀਤਾ ਵੀ ਉਹਨਾਂ ਦਾ ਅਸੀਂ ਲਈਏ ਰਿਐਕਸ਼ਨ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। Last year, regulators from the ministry sought to close the United Theological College on charges of tax evasion and financial mismanagement, as well as engaging into political activity by encouraging students to protest a steel mill project that was displacing local villagers. College administrators have appealed that move and are awaiting a final decision about their fate. ਉਹਨੇ ਕਿਹਾ ਜੀ ਅਸਲੀ ਗੱਲ ਇਹ ਹੈ ਕਿ ਯੂਨਾਈਟਿਡ ਥਿਓਲੋਜੀਕਲ ਕਾਲਜ ਨੇ ਇਹ ਟੈਕਸ ਟੁਕਸ ਵਾਲੇ ਤਾਂ ਬਹਾਨੇ ਲਾਏ ਨੇ। ਇਹ ਇੱਕ ਉੱਥੇ ਸਟੀਲ ਮਿਲ ਲੱਗ ਰਹੀ ਹੈ ਜਿੱਥੇ ਕਿ ਲੋਕਲ ਲੋਕਾਂ ਨੂੰ ਬੇਘਰੇ ਕੀਤਾ ਜਾ ਰਿਹਾ, ਔਰ ਇਹਨਾਂ ਦੇ ਵਿਦਿਆਰਥੀਆਂ ਨੇ ਇਸ ਦੇ ਖਿਲਾਫ ਪ੍ਰੋਟੈਸਟ ਕੀਤਾ ਔਰ ਉਹਨਾਂ ਦੇ ਉੱਤੇ ਚਾਰਜ ਲਾਇਆ ਗਿਆ
कि एडमिनिस्ट्रेटर्स एनकरेज स्टूडेंट्स टू प्रोटेस्ट बट डिफेंडेड द स्टूडेंट्स राइट टू फ्री स्पीच एंड टू डेमोन्स्ट्रेट। उन्होंने कहा जी असीं प्रोटेस्ट तो नहीं एनकरेज किया, पर विद्यार्थियों का हक है कि वो अपना आज़ादाना विचार दे सकन। वी प्रोवाइड ए फ्री एंड सोशली अवेयर प्लेटफॉर्म टू अवर स्टूडेंट्स, सैड मिस्टर राज, वी नेवर स्टॉप देम गोइंग टू प्रोटेस्ट। असीं कोई उन्होंने रोक नहीं सकते। सो हुण उन्होंने इस तो इलावा किस किस्म का ये केरला की गल हुई, फिर उन्होंने गुजरात दे विच की चल रहा है इहदा हवाला दिता। गवर्नमेंट हैज़ आल्सो टारगेटेड Indian NGOs caught up in religious controversies. Indian Finance Ministry officials raided and closed down the high-profile Sabrang Trust for 6 months in September on charges that the group failed to file taxes and misspent donations. But Teesta Sitalwad, the trust director who was arrested and nearly jailed before posting bail, said the government's moves are revenge for her key role in filing petitions in Indian courts that led to investigation into Gujarat riots in 2002. ਇਹ ਤੀਸਤਾ ਸੀਤਲਵਾਦ ਬੜੀ ਬਹਾਦਰ ਹਿੰਦੂ ਔਰਤ ਹੈ ਗੁਜਰਾਤ ਦੀ। ਜੇ ਇਹ ਨਾ ਹੁੰਦੀ ਤਾਂ 2002 ਚ ਜੋ ਮੋਦੀ ਔਰ ਉਹਨਾਂ ਨੇ ਕਰਤੂਤ ਕੀਤੀ ਹਜ਼ਾਰਾਂ ਮੁਸਲਮਾਨਾਂ ਨੂੰ ਮਾਰਨ ਦੀ, ਉਹ ਇਸ਼ੂ ਸੁਪਰੀਮ ਕੋਰਟ ਤੱਕ ਨਾ ਪਹੁੰਚਦੇ, ਇਨਵੈਸਟੀਗੇਸ਼ਨ ਇੰਡੀਪੈਂਡੈਂਟ ਕਮਿਸ਼ਨ ਨਾ ਬਹਿੰਦੇ, ਹਾਲਾਂ ਨਿਕਲਿਆ ਉਹਨਾਂ ਚੋਂ ਵੀ ਕੁਝ ਨਹੀਂ। ਪਰ ਅੱਜ 14 ਸਾਲ ਬੀਤਣ ਵਾਲ ਵੀ ਬਾਅਦ ਵੀ ਮੋਦੀ ਔਰ ਅਮਿਤ ਸ਼ਾਹ ਕੋਈ ਬਰੀ ਨਹੀਂ ਹੋਏ ਉਹਨਾਂ ਸਾਰਿਆਂ ਚੋਂ। और ये तीस्ता सीतलवाद एक NGO सबरंग उन्होंने लीड करती है, और जो हाल हुण इस बीबी का किया उन्होंने उहदी ऑर्गेनाइजेशन का बंद की, उहदे खिलाफ वारंट अरेस्ट भी किया और उन्होंने जेल जाण भेजना सी उन्होंने, लेकिन उन्हें जिहड़ी है उहदी एंटीसिपेटरी बेल हायर कोर्ट ने मान लई। फिर उन्होंने गुजरात का गल कीता कि भी सीतलवाद की जिहड़ी कैंपेन सी उन्हें ही गुजरात की जिहड़ियां किलिंग्स ने उन्होंने हाईलाइट किया। और सीतलवाद तो जो इस आर्टिकल के लिए उहदे कमेंट पूछे गए तो उन्हें कहा जी मेरा अपना केस अदालत च है और मैं इस बारे कोई कमेंट नहीं करना चाहता। हुण एक पासे तो जिहड़ियां नॉन हिंदू ऑर्गेनाइजेशनस ने NGO उन्हां दा यह हाल है, दूजे पासे वाशिंगटन टाइम्स कहता है मीनवाइल द गवर्नमेंट हैज़ नॉट इन्वेस्टिगेटेड और सस्पेंडेड द लाइसेंस ऑफ राष्ट्रीय स्वयं सेवक संघ, ए कंट्रोवर्शियल हिंदू वॉलंटियर ऑर्गेनाइजेशन that is widely viewed as the ideological wing of the Modi's ruling party। एक पासे उन्हां दा नक्शदम कीता है, पर दूसरे पासे जिहड़ा RSS है जिहड़ा कि उन्हां दा ही सिद्धांतक विंग अगों BJP है, उन्हां दे खिलाफ किसी पासों भी कोई कार्रवाई नहीं हो रही। रिगार्डेड एज द बिगेस्ट NGO in India, कि ये तो छोटियां छोटियां ने, भारत की सब तो वड्डी जिहड़ी NGO नॉन गवर्नमेंटल ऑर्गेनाइजेशन RSS है। RSS receives foreign funds but doesn't have a bank account in India, according to numerous Indian media outlets whose reports the group has never denied। उन्होंने कहा जी बाकियां नूं तो है जी तुसीं टैक्स नहीं दे रहे, जिहड़ा इन्ना वड्डी फंडिंग RSS की बाहरले मुल्कां तो हुंदी है, RSS ने इंडिया 'च कोई बैंक अकाउंट भी नहीं खोलिया होया। और उन्होंने कहा जी ये मीडिया ने बार बार चार्ज लाया पर कदे RSS ने इसनूं रिबट नहीं किया। The government has not audited the organization. The group has performed forced conversions of Muslims to Hinduism and other practices that have garnered intense criticism and stirred religious tensions in India। कि ये ग्रुप जिहड़ा है ये जबरदस्ती धर्म परिवर्तन करवांदा है, जिवें उन्होंने मुसलमानों का करवाया और होर बहुत सारियां चीज़ां जिस दे ने भारत दे विच जिहड़ा धार्मिक तौर दे उत्ते खिंचाव है वो पैदा किया। वाई हैज़ द RSS नॉट बीन मॉनिटर्ड फॉर फंडिंग, सैड आस्क्ड मिस्टर रघुवंशी। उन्हें कहा जी RSS नूं क्यों नहीं पूछा जाता फंडिंग लई? इट्स प्रोफाइल एंड एजेंडा आर मोर डूबियस दैन एनी अदर ऑर्गेनाइजेशन, इट श्योर इज डिस्क्रिमिनेटरी। कि RSS का जिहड़ा प्रोफाइल है तो एजेंडा है वो तो बड़ा इस किस्म का शक्की है बाकी सारियां नालों। और कंक्लूजन दे विच उन्होंने कहा RSS district leader Sushil Kumar Sharma defended his group by saying his volunteers benefit India, whereas the others undermine steps Mr. Modi is taking to improve the country। ये RSS ਦਾ ਕਹਿ ਰਿਹਾ ਜੀ, ਬਿਲਕੁਲ ਅਸੀਂ ਤਾਂ RSS ਤਾਂ ਭਾਰਤ ਨੂੰ ਉੱਪਰ ਚੁੱਕ ਰਿਹਾ ਹੈ, ਜਿਹੜੇ ਬਾਹਰਲੇ ਨੇ ਇਹ ਭਾਰਤ ਦਾ ਥੱਲਾ ਲਾ ਰਹੇ ਨੇ। These NGOs take money from foreigners to conduct anti-national activities in India. They don't care of India's place in the world. Modi is right in taking these steps. No one should have the right to operate in India if it tarnished Modi's development agenda। उन्होंने कहा जी बिल्कुल ठीक है, और जिहड़ा साडे एजेंडे 'च फिट नहीं होएगा असीं उहनूं भारत 'च काम नहीं करन देंगे। अनिल चौधरी
an economist and advisor to the Indian Social Action Forum, a human rights organization, said attitudes like Mr. Sharma's illustrate Mr. Modi's stance towards NGOs. ਉਹਨੇ ਕਿਹਾ ਜੀ ਆ ਜਿਹੜਾ RSS ਦੇ ਸ਼ਰਮੇ ਨੇ ਕਿਹਾ ਆਹੀ ਨੀਤੀ ਹੈ ਮੋਦੀ ਸਰਕਾਰ ਦੀ. The government has a hypocritical policy ਕਿ ਸਰਕਾਰ ਦੀ ਪਾਲਿਸੀ ਬੜੀ ਦੰਭੀ ਕਿਸਮ ਦੀ ਹੈ. They have no issues with various foreign contributors investing in India for business purposes, but those who donate the NGOs annoy the government. ਉਹਨੇ ਕਿਹਾ ਜੀ ਜੇ ਬਾਹਰਲਾ ਪੈਸਾ ਇਹਨਾਂ ਦੇ ਵਪਾਰ 'ਚ ਲੱਗ ਜਾਏ ਤੇ ਉਹਦੇ ਤੇ ਕੋਈ ਇਤਰਾਜ਼ ਨਹੀਂ ਹੈ, ਪਰ ਜੇ ਉਸ ਪੈਸੇ ਨਾਲ ਕੋਈ NGOs ਆਮ ਲੋਕਾਂ ਦਾ ਭਲਾ ਕਰਨ ਤੇ ਫਿਰ ਉਹਨਾਂ ਨੂੰ ਜਿਹੜਾ ਇਸ ਦੀ ਤਕਲੀਫ ਹੈ. ਸੋ ਅਸੀਂ ਸਮਝਦੇ ਹਾਂ ਕਿ ਇਸ ਆਰਟੀਕਲ ਨੇ ਵਾਸ਼ਿੰਗਟਨ ਟਾਈਮਸ ਦੇ ਨੇ ਬ੍ਰੌਡਰ ਤੌਰ ਤੇ ਗ੍ਰੀਨ ਪੀਸ ਵਰਗੀਆਂ ਆਰਗੇਨਾਈਜੇਸ਼ਨਸ ਜਾਂ ਈਵਨ ਫੋਰਡ ਫਾਊਂਡੇਸ਼ਨ ਵਰਗੀਆਂ ਉਹਨਾਂ ਦਾ ਕੀ ਹਾਲ ਕੀਤਾ ਉਹ ਸਾਡੇ ਸਾਹਮਣੇ. ਔਰ ਦੂਸਰੀ ਖਬਰ ਬੇਸ਼ੱਕ ਜਿਹੜੀ 2 ਦਿਨ ਪਹਿਲਾਂ ਸੀ ਪਰ ਇੱਕ ਅੱਧੇ ਨੂੰ ਛੱਡ ਕੇ ਅੱਜ ਹੀ ਕੈਪਟਨ ਅਮਰਿੰਦਰ ਸਿੰਘ ਨੇ ਇਸ ਖਬਰ ਦਾ ਨੋਟਿਸ ਲਿਆ. ਕਿਤੇ ਬਹੁਤੀ ਚਰਚਾ ਨਹੀਂ ਹੋਈ ਕਿਉਂਕਿ ਇਹ ਜਿਹੜਾ ਰਿਜੂ ਨਾਂ ਦਾ ਬੰਦਾ ਹੈ ਜਿਹੜਾ ਯੂਨੀਅਨ ਮਿਨਿਸਟਰ ਆਫ ਸਟੇਟ ਫਾਰ ਹੋਮ ਅਫੇਅਰਸ ਹੈ ਕਿਰਨ ਰਿਜੂ, ਇਹ ਇੱਥੇ ਅੰਮ੍ਰਿਤਸਰ ਆਇਆ ਹੋਇਆ ਸੀ. ਔਰ ਇੱਥੇ ਉਹਨੇ ਇੱਕ ਪਾਸੇ ਤਾਂ ਜਦੋਂ ਉਹਨੂੰ ਪੁੱਛਿਆ ਕਿ ਜੀ ਇਹ ਸਿੱਖ ਰੈਜੀਮੈਂਟ ਤੁਸੀਂ ਸ਼ਾਮਲ ਨੂੰ, ਕਹਿੰਦੇ ਨਾ ਨਾ ਇਹਨੂੰ ਫਿਰਕੂ ਰੰਗਤ ਨਾ ਦਿਓ, ਸਾਡੀ ਰਾਸ਼ਟਰਵਾਦੀ ਪਾਲਿਸੀਜ਼ ਨੇ ਔਰ ਦੂਸਰਿਆਂ ਨੇ ਇਹ ਬਿਲਕੁਲ ਜਿਹੜੇ ਲੋਕ ਇਹ ਕਹਿ ਰਹੇ ਨੇ ਜੀ ਸਿੱਖ ਰੈਜੀਮੈਂਟ ਕੋਈ ਨਹੀਂ ਕਿਉਂ ਨਹੀਂ ਆਈ, ਇਹ ਫਿਰਕੂ ਗੱਲਾਂ ਕਰ ਰਹੇ ਨੇ ਜੀ. ਔਰ ਹਾਲਾਂਕਿ ਪੰਜਾਬ ਦੇ ਚੀਫ ਮਿਨਿਸਟਰ ਨੇ ਚਿੱਠੀ ਲਿਖੀ ਹੈ ਮੋਦੀ ਨੂੰ ਕਿ ਜੀ ਤੁਸੀਂ ਇਹ ਕੀ ਕੀਤਾ. ਹਾਲਾਂ ਹੁਣ ਜਦੋਂ ਦੀ ਇਹ ਆਈ ਹੈ ਅੱਜ ਫਰਾਂਸ ਦੀ ਐਮਬੈਸੀ ਵੱਲੋਂ ਕਲੈਰੀਫਿਕੇਸ਼ਨ ਆਈ ਕਿ ਜੀ ਨਹੀਂ ਸਾਡੇ ਪ੍ਰੈਜ਼ੀਡੈਂਟ ਨੇ ਕਦੇ ਨਹੀਂ ਕਿਹਾ ਕਿ ਸਿੱਖ ਰੈਜੀਮੈਂਟ ਨਹੀਂ ਹੋਣੀ ਚਾਹੀਦੀ. ਉਹਨੇ ਕਿਹਾ ਜਿਹੜੇ ਲੋਕ ਕਹਿੰਦੇ ਨੇ ਕਿ ਫਰਾਂਸ ਦੇ ਪਬਲਿਕ ਪਲੇਸਿਸ ਦੇ ਉੱਤੇ ਪਾਬੰਦੀ ਹੈ ਪੱਗ ਦੇ ਉੱਤੇ, ਇਹ ਠੀਕ ਨਹੀਂ ਹੈ. ਇਹ ਗੱਲ ਠੀਕ ਹੈ ਉਹਨਾਂ ਦੀ ਕਿ ਪਬਲਿਕ ਪਲੇਸਿਸ ਤਾਂ ਨਹੀਂ ਹੈ, ਪਰ ਇਹ ਤਾਂ ਨਹੀਂ ਡਿਨਾਈ ਕਰ ਸਕਦੇ ਕਿ 2002 ਤੋਂ ਸਕੂਲਾਂ 'ਚ ਹੈ, ਡਰਾਈਵਿੰਗ ਲਾਇਸੈਂਸ ਦੇ ਉੱਤੇ ਹੈ, ਰੈਜ਼ੀਡੈਂਸੀ ਕਾਰਡ ਦੇ ਉੱਤੇ ਹੈ. ਲੇਕਿਨ ਫਰਾਂਸ ਨੂੰ ਵੀ ਇਹ ਰਿਅਲਾਈਜ਼ ਹੋਇਆ ਵੀ ਸਿੱਖ ਔਖੇ ਨੇ ਔਰ ਗੁੱਸੇ 'ਚ ਨੇ. ਪਰ ਜਿਹੜੀ ਖਬਰ ਕਰਕੇ ਮੈਂ ਹੁਣ ਇਹਨੂੰ ਵਿਚਾਰ ਚਰਚਾ 'ਚ ਲਿਆਂਦਾ, ਪੰਜਾਬ ਨੂੰ ਇਹਨਾਂ ਨੇ ਫੌਜ ਦੇ ਹਵਾਲੇ ਕਰਨ ਲਈ ਔਰ ਜਿਹੜੇ ਬਿਲਕੁਲ ਅਕਹਿ ਜਿਹੜੇ ਜ਼ੁਲਮ ਕਰਨ ਦੇ ਲਈ ਡਿਸਟਰਬਡ ਏਰੀਆ ਐਲਾਨਿਆ ਸੀ 1982-83 ਔਰ ਇੱਕ ਕਾਨੂੰਨ ਹੁੰਦਾ ਜਿਹਨੂੰ ਡਿਸਟਰਬਡ ਏਰੀਆਜ਼ ਐਕਟ ਕਹਿੰਦੇ ਨੇ. ਔਰ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਸੀ, ਮੈਨੂੰ ਵੀ ਨਹੀਂ ਸੀ ਪਤਾ. ਮੈਂ ਸਮਝਦਾ ਸੀ ਕਿ ਵੀ ਇਹ 90s ਦੇ ਵਿੱਚ ਇਹ ਡਿਸਟਰਬਡ ਏਰੀਆਜ਼ ਐਕਟ ਪੰਜਾਬ 'ਚੋਂ ਖਤਮ ਕਰ ਦਿੱਤਾ ਗਿਆ. ਹਾਲਾਂਕਿ ਇਹ ਖਬਰਾਂ ਤਾਂ ਸੀ ਕਿ ਸਮਝੌਤਾ ਐਕਸਪ੍ਰੈਸ ਤੇ ਜਿਹਨੇ ਪੰਜਾਬ ਉਤਰਨੇ ਉਹ ਪਹਿਲਾਂ ਸਿੱਧਾ ਦਿੱਲੀ ਜਾਂਦਾ ਹੈ, ਜਿਨ੍ਹਾਂ ਨੇ ਪੰਜਾਬ ਆਉਣਾ ਉਹਨਾਂ ਨੂੰ ਪੰਜਾਬ ਦਾ ਵੀਜ਼ਾ ਲੈਣਾ ਪੈਂਦਾ. ਪਰ ਮੈਨੂੰ ਇਹ ਗੱਲ ਨਹੀਂ ਸੀ ਕਿ ਵੀ ਇਹਦਾ ਕਾਰਨ ਹੀ ਇਹ ਹੈ ਕਿ ਡਿਸਟਰਬਡ ਏਰੀਆਜ਼ ਐਕਟ ਪੰਜਾਬ 'ਚ ਹੈ ਔਰ ਇਹਦਾ ਵੀਜ਼ਾ ਉਵੇਂ ਕਿਸੇ ਨੂੰ ਲੈਣਾ ਪਏਗਾ ਪੰਜਾਬ ਆਉਣ ਲਈ ਜਿਵੇਂ ਜਿਹੜੀਆਂ ਨਾਰਥ ਈਸਟ ਦੀਆਂ ਕੁਝ ਸਟੇਟਾਂ ਨੇ ਉਹਨਾਂ ਦੇ ਵਿੱਚ ਪਾਬੰਦੀ. ਪਰ ਇਹ ਯੂਨੀਅਨ ਹੋਮ ਮਿਨਿਸਟਰ ਜਿਹੜਾ ਮਿਸਟਰ ਰਿਜੂ, ਇਹਨੂੰ ਜਦੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਅਕਾਲੀ ਲੀਡਰ ਰਜਿੰਦਰ ਸਿੰਘ ਮਰਵਾਹ ਨੇ ਪੁੱਛਿਆ ਕਿ ਵੀ ਇਹ ਜਿਹੜਾ ਤੁਸੀਂ ਇਹਨੂੰ ਪੰਜਾਬ ਨੂੰ ਕਿਉਂ ਨਹੀਂ ਖਤਮ ਕਰਦੇ ਡਿਸਟਰਬਡ ਏਰੀਆ ਐਕਟ, ਹੁਣ ਤਾਂ ਬੜੀ ਪੀਸ ਹੈ ਜੀ, ਤੇ ਉਹਦਾ ਉਹਨੇ ਜਵਾਬ ਦਿੱਤਾ the disturbed area tag doesn't hinder progress, development project or grant to the state by the union government. The status was necessary for maintaining peace in the state and the center was keeping a close watch on forces trying to destabilize the region, he said, while referring to intelligence inputs that suggested how certain agencies from across the border were trying to disturb the communal harmony. ਅੱਜ ਵੀ ਪੰਜਾਬ ਭਾਰਤ ਸਰਕਾਰ ਨੇ ਪੰਜਾਬ ਨੂੰ ਡਿਸਟਰਬਡ ਏਰੀਆ ਗੜਬੜ ਵਾਲਾ ਏਰੀਆ ਐਲਾਨਿਆ ਹੋਇਆ ਔਰ ਹੁਣ ਇਹ ਬਾਦਲ ਜਿਹੜਾ ਪਾਰਟਨਰ ਹੈ ਸਰਕਾਰ ਇਹ ਦੱਸੇ ਵੀ ਇੱਕ ਪਾਸੇ ਤਾਂ ਇਹ ਦਾਅਵਾ ਕਰਦੇ ਨੇ ਜੀ ਪੰਜਾਬ ਭਾਰਤ ਦੀ ਸਭ ਤੋਂ ਸ਼ਾਂਤਮਈ ਔਰ ਜਿਹੜੀ ਹੈ ਜਿੱਥੇ ਬੜੀ ਕਮਿਊਨਲ ਹੈ, ਫਿਰ ਇਹ ਡਿਸਟਰਬਡ ਏਰੀਆਜ਼ ਐਕਟ ਕਿਉਂ ਲਾਇਆ ਹੋਇਆ ਤੁਸੀਂ ਔਰ ਉਹਨੂੰ ਜਸਟੀਫਾਈ ਕਰ ਰਹੀ ਹੈ ਸੈਂਟਰ ਗਵਰਨਮੈਂਟ ਕਿ ਜੀ ਇਹ ਬਿਲਕੁਲ ਇਹ ਗਵਾਂਢੀ ਦੇਸ਼ ਚੋਂ ਗੜਬੜ ਹੁੰਦੀ ਹੈ. ਸੋ ਜ਼ਾਹਰ ਹੈ ਕਿ ਇੱਕ ਪਾਸੇ ਸ਼ਿਕੰਜਾ ਉਹਨਾਂ ਨੇ ਉਧਰ ਕੱਸਿਆ ਕ੍ਰਿਸਚੀਅਨ ਆਰਗੇਨਾਈਜੇਸ਼ਨਸ ਦਾ, ਬਾਹਰਲੀਆਂ ਫੰਡਡ NGOs ਉਹ ਭਾਵੇਂ ਨਾਨ ਕ੍ਰਿਸਚੀਅਨਸ ਦੀ ਮਦਦ ਕਰਦੀਆਂ, ਜਿਹੜੀਆਂ ਹੁਣ ਬਾਹਰਲੀਆਂ ਫੋਰਡ ਫਾਊਂਡੇਸ਼ਨ ਜਾਂ ਦੂਜੀਆਂ ਨੇ ਉਹਨਾਂ ਦੇ 80% ਤੋਂ ਜ਼ਿਆਦਾ ਜਿਹੜੇ ਬੈਨੀਫੀਸ਼ੀਅਰੀ ਨੇ ਉਹ ਤਾਂ ਸਧਾਰਨ ਗਰੀਬ ਹਿੰਦੂ ਨੇ ਵਿਚਾਰੇ, ਉਹਨਾਂ 'ਚ ਭਾਵੇਂ ਕੋਈ ਦਲਿਤ ਹੋਣ ਆਦੀਵਾਸੀ ਹੋਣ, ਪਰ ਇੱਥੇ ਤਾਂ ਘੁੱਟ ਘੁੱਟ ਕੇ ਮਰ ਜਾऊं ਇਹ ਮਰਜ਼ੀ ਮੇਰੇ ਸਯਾਦ ਕੀ ਹੈ, ਤਾਂ ਘੁੱਟ ਘੁੱਟ ਕੇ ਮਾਰਨਾ ਚਾਹੁੰਦੇ ਨੇ. ਔਰ ਤੀਸਰੀ ਖਬਰ ਜਿਹਦਾ ਸੰਬੰਧ ਅਗੇਨ ਇਸ ਗੱਲ ਦੇ ਨਾਲ ਹੀ ਹੈ ਕਿਉਂਕਿ ਅਸੀਂ ਜ਼ਾਤ ਪਾਤੀ ਆਰਥਿਕ ਜਾਂ ਦੂਸਰੀ ਜਿਹੜੀ ਪ੍ਰੋਫਾਈਲਿੰਗ ਆ ਉਹਦੀ ਗੱਲ ਕਰਦੇ, ਲੇਕਿਨ
ਕਿਸ ਤਰੀਕੇ ਨਾਲ ਭਾਰਤ ਦੇ ਵਿੱਚ ਨਸਲਵਾਦੀ ਨਫ਼ਰਤ ਵੀ ਜਿਹੜੀ ਹੈ ਇਹ ਉੱਚੀ ਜਾਤੀ ਵਾਲੇ ਸਵਰਨ ਵਰਗ ਨੇ ਫੈਲਾਈ ਹੈ। ਇਹ ਖਬਰ ਜਿਹੜੀ ਹੈ not just caste, race question too rises in University of Hyderabad। ਹੁਣ ਜਦੋਂ ਦਾ ਰੋਹਿਤ ਵਿਦਿਆਰਥੀ ਨੇ ਆਪਣਾ ਆਪ ਖਤਮ ਕੀਤਾ, ਇਸ ਵੇਲੇ ਬੜੀ ਵੱਡੀ ਡਿਬੇਟ ਹੈ हैदराबाद च, एजिटेशन चल रही है, भुख हड़ताल का सिलसिला है। राहुल गांधी ने भी ड्रामेबाजी की, एक दिन जाके उत्ते बैठा उन्होंने नाल भारत दियां होर यूनिवर्सिटियां थावां ते भी दलित विद्यार्थी और दूसरे जिहड़े ने मदद दे उत्ते आए ने। हुण इस खबर का संबंध है कि किवें इसे ही हैदराबाद यूनिवर्सिटी इस वेले एक बन गया है जिन्हों तुसीं कहोगे कि भी टेस्ट केस यूनिवर्सिटी का, कि भी किवें डिस्क्रिमिनेशन हुंदी है। ਹੁਣ ਉੱਤਰ ਪੂਰਬ ਦੇ ਵਿੱਚ ਭਾਰਤ ਦੇ ਜਿਹੜੀਆਂ 7 ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਅਸਾਮ ਹੈ, ਨਾਗਾਲੈਂਡ ਹੈ, ਮਨੀਪੁਰ ਹੈ, ਮਿਜ਼ੋਰਮ ਹੈ, ਅਰੁਣਾਚਲ ਪ੍ਰਦੇਸ਼ ਹੈ, ਤ੍ਰਿਪੁਰਾ ਹੈ ਜੀ, ਇਹਨਾਂ ਦੇ ਵਿੱਚ ਤੁਸੀਂ ਨਸਲੀ ਤੌਰ ਤੇ ਇਹਨਾਂ ਨੂੰ ਦੇਖੋ ਤੇ ਇਹ ਚੀਨੀਆਂ ਜਾਪਾਨੀਆਂ ਵਰਗੇ ਨੇ। ਉਹਨਾਂ ਦੀਆਂ ਸ਼ਕਲਾਂ ਛੋਟੀਆਂ ਅੱਖਾਂ, ਦੂਸਰਾ ਗੋਲ ਮਟੋਲ ਚਿਹਰਾ, ਫੀਨਾ ਨੱਕ, ਕਿਉਂਕਿ ਇਹ ਸਾਡੇ ਵਾਲੇ ਰੇਸ ਸਟਾਕ ਦੇ ਨਹੀਂ ਨੇ। ਇਹ ਜਿਨ੍ਹਾਂ ਨੂੰ ਮੰਗਲੋਇਡ ਕਹਿੰਦੇ ਨੇ ਜਾਂ ਮੰਗੋਲ ਰੇਸ, ਜਿਹੜੀ ਕਿ ਮੰਗੋਲਾਂ ਚੋਂ ਜਾਂ ਚੰਗੇਜ਼ ਖਾਨ ਉਸੋਂ ਆਈ, ਉਹਨਾਂ ਨਾਲ ਇਹਨਾਂ ਦਾ ਸੰਬੰਧ ਹੈ। ਔਰ ਕਿਵੇਂ ਇਸ ਖਿੱਤੇ ਦੇ ਇਹਨਾਂ ਵਿਦਿਆਰਥੀਆਂ ਦੇ ਨਾਲ ਇਹਨਾਂ ਦੀ ਨਸਲ ਤੇ ਆਧਾਰਿਤ ਕਿ ਇਹ ਉਸ ਨਸਲ ਦੇ ਨੇ ਵਿਤਕਰਾ ਹੁੰਦਾ ਹੈ। Discrimination on the basis of caste has taken the center stage in education institutions, but another minority group, students hailing from the 7 states in northeast of India, have been fighting against what they call racial profiling in the University of Hyderabad। मैं already जिक्र किया है जी। From 2010 to 2015, students and faculty members of 7 sister states in University of Hyderabad had raised some allegations against successive administrations of racial profiling and targeting. For instance, in 2011, a group of students protested against a letter sent out by the Vice Chancellor's office to all faculty members from Northeast, asking their help in an initiative against alcohol and drug use on the campus, focusing first on students from their home states। उन्होंने कहा जी 2011 वाइस चांसलर ने एक चिट्ठी कढ़ी और ਜਿਹੜੇ ਉੱਤਰ ਪੂਰਬ ਦੇ ਫੈਕਲਟੀ ਮੈਂਬਰਸ ਨੇ ਉਹਨਾਂ ਨੂੰ ਖਾਸ ਤੌਰ ਤੇ ਕਿਹਾ ਕਿ ਜੀ ਤੁਸੀਂ ਮਦਦ ਕਰਕੇ ਸਾਨੂੰ ਦੱਸੋ ਕਿ ਤੁਹਾਡੀਆਂ ਸਟੇਟਾਂ ਦੇ ਵਿੱਚ ਜਿਹੜੇ ਕਿਹੜੇ ਵਿਦਿਆਰਥੀ ਨੇ ਤੁਹਾਡੀ ਸਟੇਟਾਂ ਨਾਲ ਸੰਬੰਧਿਤ ਜਿਹੜੇ ਡਰੱਗ ਯੂਜ਼ ਕਰਦੇ ਨੇ, ਆਪਣੀ ਸਟੇਟ ਦੇ ਉੱਤੇ ਫੋਕਸ ਕਰੋ। ਸੋ ਜ਼ਾਹਰ ਹੈ ਇਸ ਤੋਂ ਵੱਧ ਕੇ ਹੁਣ ਇੱਥੇ ਹੋ ਜਾਏ ਤਾਂ ਇੱਕਦਮ ਹੁੰਦਾ ਜੀ ਪ੍ਰੋਫਾਈਲਿੰਗ, ਰੇਸ਼ੀਅਲ ਪ੍ਰੋਫਾਈਲਿੰਗ ਔਰ ਮਾਰਜਨਲਾਈਜੇਸ਼ਨ। ਹੁਣ ਇੱਕੋ ਇੱਕ ਮੈਂਬਰ ਸੀ ਇਹਨਾਂ ਦਾ ਥੋਂਗਮ ਬਿਪਨ, ਇਹ ਮਨੀਪੁਰੀ ਰਿਸਰਚ ਸਕਾਲਰ, said his own experience of marginalization has led him to support and stand up against different forms of discrimination। ਇਹ ਉਹਨਾਂ ਦਲਿਤ ਵਿਦਿਆਰਥੀਆਂ ਦੇ ਨਾਲ ਖੜਾ ਹੈ ਥੋਂਗਰਮ ਬਿਪਨ। ਉਹਨੇ ਕਿਹਾ ਜੀ ਜੋ ਮੇਰੇ ਨਾਲ ਹੋਇਆ ਮੈਨੂੰ ਲੱਗਦਾ ਹੈ ਕਿ ਵੀ ਮੈਨੂੰ ਇਹਨਾਂ ਦੀ ਮਦਦ ਤੇ ਆਉਣਾ ਚਾਹੀਦਾ ਹੈ। Incidentally, the only faculty member from Northeast Meghalaya who held an administrative post on campus too has quit her position as a mark of protest and sat on a relay hunger strike called by Scheduled Caste, Scheduled Tribe Teachers Association। ਇਹ ਥੋਂਗਮ ਬਿਪਨ ਇੱਕ ਬੀਬੀ ਹੈ ਮਨੀਪੁਰ ਦੀ ਔਰ ਉਹਨੇ ਜਿਹੜਾ ਉਹਦਾ ਬਿਆਨ ਦਿੱਤਾ ਹੀ ਹੈ। ਪਰ ਇੱਕ ਹੋਰ ਜਿਹੜੀ ਹੈ ਮੇਘਾਲਿਆ ਤੋਂ ਜਿਹੜੇ ਹੈ ਬੀਬੀ, ਉਹਨੇ ਕਿਹਾ ਕਿ ਜੀ ਮੈਂ ਆਪਣੀ ਫੈਕਲਟੀ ਦੇ ਵਿੱਚੋਂ ਆਪਣੀ ਰਿਜ਼ਾਈਨ ਕਰ ਰਹੀ ਹਾਂ ਔਰ ਮੈਂ ਇਹਨਾਂ ਦੇ ਨਾਲ ਖੜੀ ਹਾਂ ਦਲਿਤ ਵਿਦਿਆਰਥੀਆਂ ਨਾਲ ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ। For some among the Northeast Student Committee, the campus has been a place of difference। ਕਿ ਜਿਹੜੇ ਉੱਥੋਂ ਦੇ ਵਿਦਿਆਰਥੀ ਨੇ ਕਹਿੰਦੇ ਸਾਡੇ ਨਾਲ ਤਾਂ ਸ਼ੁਰੂ ਤੋਂ ਹੀ ਹੁੰਦਾ ਰਿਹਾ। ਔਰ ਜਿਵੇਂ ਇਸ ਮਿਸਟਰ ਬਿਪਨ ਨੇ, ਥੋਂਗਮ ਬਿਪਨ ਨੇ ਕਿਹਾ, profiling has been an unaddressed issue which is spoken about, but when someone lodges a complaint, ਇਹਦੇ ਬਾਰੇ ਉਦੋਂ ਹੀ ਗੱਲ ਹੁੰਦੀ ਜਦੋਂ ਕੋਈ ਸ਼ਿਕਾਇਤ ਕਰਦਾ। In my 14 years of experience as a faculty member in the university, I have come across several instances of racial profiling of students from the Northeast, said Anjali Newmal, associate professor at University of Hyderabad। ਇਹ ਇੱਕ ਹੋਰ ਜਿਹੜੀ ਹੈ ਪ੍ਰੋਫੈਸਰ, ਉਹਨੇ ਕਿਹਾ ਵੀ 14 ਸਾਲ ਦੇ ਮੇਰੇ ਐਕਸਪੀਰੀਅੰਸ 'ਚ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਨਾਲ ਉੱਤਰ ਪੂਰਬ ਦੇ ਵਿਦਿਆਰਥੀਆਂ ਦੇ ਨਾਲ ਵਿਤਕਰਾ ਹੁੰਦਾ ਹੈ। ਸੋ ਅਸੀਂ ਇਹ 3-4 ਡਿਫਰੈਂਟ, ਪੰਜਾਬ ਨੂੰ ਅੱਜ ਵੀ ਡਿਸਟਰਬਡ ਏਰੀਆ ਰੱਖ ਕੇ ਸਿੱਖਾਂ ਦਾ ਘਾਣ ਬੱਚਾ ਪੀੜਨਾ, ਕਸ਼ਮੀਰ ਦੀ ਗੱਲ ਤਾਂ ਅਕਸਰ ਹੁੰਦੀ ਹੈ, ਜਿਹੜੀਆਂ ਵੈਸਟਰਨ ਫੰਡਡ ਨੇ
ਉਹਨਾਂ ਆਰਗੇਨਾਈਜੇਸ਼ਨਸ ਦਾ ਕੀ ਕਹਿਣਾ ਵੀ ਕਿਵੇਂ ਹਿੰਦੂ ਤਵੀਆਂ ਨੇ ਉਹਨਾਂ ਦਾ ਨਕਸ਼ਦਮ ਕੀਤਾ ਹੈ। ਔਰ ਉੱਤਰ ਪੂਰਬ ਦੇ ਵਿੱਚ, ਔਰ ਇਹ ਪਹਿਲੀ ਵਾਰ ਹੈ ਕਿ ਅਸੀਂ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਦੀ ਗੱਲ ਕਰ ਰਹੇ ਹਾਂ, ਇਸ ਦਾ ਵੀ ਸਾਨੂੰ ਅਹਿਸਾਸ ਨਹੀਂ ਸੀ। ਇਹ ਤਾਂ ਸੀ ਦਿੱਲੀ ਦੇ ਵਿੱਚ ਮਨੀਪੁਰੀ ਵਿਦਿਆਰਥੀ ਦਾ ਮਰਡਰ ਹੋ ਗਿਆ, ਅਸਾਮ ਦਾ ਹੋ ਗਿਆ, ਮੀਡੀਆ ਵੀ ਖਬਰਾਂ ਲਾ ਦਿੰਦਾ ਸੀ ਕਿ ਜੀ ਇਹ ਜਿਹੜੇ ਇੱਧਰ ਦੇ ਨੇ ਇਹ ਡਰੱਗਸ ਬੜੀ ਇਸਤੇਮਾਲ ਕਰਦੇ, ਜਿਵੇਂ ਜੇ ਮਾਰੇ ਗਏ ਜਾਂ ਦੂਜੇ ਜੀ ਡਰੱਗ 'ਚ ਹੀ ਹੋਣੇ ਨੇ ਮਾਰੇ ਗਏ, ਜਿਵੇਂ ਇੱਥੇ ਦੋ ਕਾਲਿਆਂ ਦੇ ਮਰਡਰ ਹੁੰਦੇ ਰਹੇ ਕਿ ਜੀ ਇਹ ਠੀਕ ਹੈ ਜੀ ਡਰੱਗ ਵਾਲੇ ਹੀ ਨੇ। ਸੋ ਰੇਸ਼ੀਅਲ ਪ੍ਰੋਫਾਈਲਿੰਗ, ਹੋਰ ਅਸੀਂ ਕੀ ਸਮਝਦੇ ਹਾਂ ਉੱਥੇ, ਕਿਸ ਕਿਸਮ ਦਾ ਇਹ ਲੋਕਤੰਤਰ ਹੈ, ਕਿਸ ਕਿਸਮ ਦੀ ਡੈਮੋਕ੍ਰੇਸੀ ਹੈ, ਔਰ ਕਿਉਂ ਜਿਹਾ ਸਿਸਟਮ ਹੈ ਜਿਸ ਦੇ ਵਿੱਚ 1 ਬਿਲੀਅਨ 300 ਮਿਲੀਅਨ ਲੋਕ, ਜਿਨ੍ਹਾਂ ਦੇ ਵਿੱਚ ਮੈਜੋਰਿਟੀ, ਇਹ ਜਿਹੜੇ ਕੰਟਰੋਲ ਕਰਨ ਵਾਲੇ ਨੇ ਬਹੁਤ ਛੋਟੀ ਗਿਣਤੀ ਹੈ, ਬਟ ਮੈਜੋਰਿਟੀ ਇਹਨਾਂ ਹਾਲਾਤਾਂ ਦਾ ਹੀ ਸ਼ਿਕਾਰ ਹੋ ਰਹੇ ਨੇ, ਜਿਹੜੇ ਮੁੱਖ ਤੌਰ ਤੇ ਅੱਜ 3 ਡਿਫਰੈਂਟ ਜਿਹੜੇ ਐਂਗਲਸ ਤੋਂ ਜਿਹੜੀ ਗੱਲ ਨੂੰ ਅਸੀਂ ਵਿਚਾਰੇ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਨਾਲ